ਅੱਜ ਸੋਰਾਇਸਿਸ 'ਤੇ ਪ੍ਰੋਗਰਾਮ ਕਰਨਾ। ਸੋਰਾਇਸਿਸ ਕਹਿੰਦੇ ਨੇ ਕੋਹੜ ਨੂੰ ਪੰਜਾਬੀ 'ਚ। ਕੋਹੜ ਨੂੰ ਕੋਹੜ ਜਿਵੇਂ ਆਪਣੇ ਪੁਰਾਣੇ ਜ਼ਮਾਨਿਆਂ 'ਚ ਲੋਕਾਂ ਨੂੰ ਸਕਿਨ ਦੀ ਡਿਜ਼ੀਜ਼ ਹੈ ਇੱਕ, ਸੋਰਾਇਸਿਸ ਕਹਿੰਦੇ। ਮੇਰੇ ਖਿਆਲ ਜੀ ਕੋਈ ਬਹੁਤ ਵੱਡੀ ਬਦਦੁਆ ਕਦੀ ਕਿਸੇ ਨੂੰ ਦਿੰਦਾ ਨਾ, ਕੋਈ ਸ਼ਰਾਪ ਵੀ ਕਿਸੇ ਨੂੰ ਦਿੰਦਾ ਹੈ, ਤਾਂ ਉਹ ਵੀ ਉਹਦੇ ਵਿੱਚ ਇਹ ਕੋਹੜ ਦਾ ਨਾਮ ਕਾਫੀ ਆਉਂਦਾ ਨਾ ਕੋਹੜ ਹੋ ਜਾਏ ਹਾਂ। ਕਹਿੰਦੇ ਸੀਗੇ। ਇੱਦਾਂ ਹੀ ਕਹਿੰਦੇ ਨਾ, ਰੱਬ ਨਾ ਕਰੇ ਕਿਸੇ ਮਤਲਬ ਇਹ ਹੋਵੇ ਇਹ ਇੰਨੀ ਨਾਮੁਰਾਦ ਬਿਮਾਰੀ ਹੈ। ਨਾਮਰਾਦ ਇੱਕ ਕਿਸੇ ਜ਼ਮਾਨੇ 'ਚ ਤਾਂ ਇਲਾਜ ਹੀ ਨਹੀਂ ਸੀ। ਹਾਂ। ਸਾਡਾ ਨਹੀਂ ਸੀ ਪਿੰਡ ਤੋਂ ਬਾਹਰ। ਇਹਦੀ ਸ਼ੁਰੂਆਤ ਕਿੱਦਾਂ ਹੁੰਦੀ ਹੈ ਕੋਹੜ ਦੀ? ਇਹਦੀ ਸ਼ੁਰੂਆਤ ਸਟ੍ਰੈਸ ਤੋਂ ਹੁੰਦੀ ਹੈ। ਹੈਰਾਨ ਹੋਵੋਗੇ। ਇਹਦੀ ਸ਼ੁਰੂਆਤ ਕਈ ਚੀਜ਼ਾਂ ਤੋਂ ਹੋ ਸਕਦੀ ਹੈ। ਇਹਦੀ ਰੀਜ਼ਨ ਹਾਲੇ ਤੱਕ ਅਨਨੋਨ ਹੈ। ਇਹਦੀ ਐਗਜ਼ੈਕਟ ਰੀਜ਼ਨ ਹਾਲੇ ਤੱਕ ਅਨਨੋਨ ਹੈ। ਇਹਦਾ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਕਿ ਕਿਉਂ। ਮੈਡੀਕਲੀ ਇਹਦਾ ਐਗਜ਼ੈਕਟ ਹੈ ਹੀ ਨਹੀਂ। ਲੇਕਿਨ ਕੁਝ ਚੀਜ਼ਾਂ ਤੋਂ ਜਜਮੈਂਟ ਕੀਤੀ ਜਾਂਦੀ ਹੈ। ਆਟੋਇਮਿਊਨ ਡਿਜ਼ੀਜ਼ ਇਹਨੂੰ ਕਿਹਾ ਜਾਂਦਾ ਹੈ। ਆਟੋਇਮਿਊਨ ਸਿਸਟਮ ਤੁਹਾਡੇ ਟੀ ਸੈਲਸ ਹੁੰਦੇ ਨੇ ਕੁਝ, ਉਹ ਡਿਸਟਰੋਏ ਹੁੰਦੇ ਰਹਿੰਦੇ ਨੇ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਸੈਲਸ ਡਿਸਟਰੋਏ ਵੀ ਹੁੰਦੇ ਨੇ, ਬਣਦੇ ਵੀ ਨੇ। ਉਹ ਜਦੋਂ ਤੁਹਾਡੇ ਸੈਲਸ ਜਿਹੜੇ ਉਹ ਐਬਨੋਰਮਲ ਡਿਸਟਰੋਏ ਹੋਣਾ ਸ਼ੁਰੂ ਕਰਦੇ, ਤੁਹਾਡੀ ਬਾਡੀ ਆਪ ਹੀ ਤੁਹਾਡੇ ਸੈਲਸ ਨੂੰ ਡਿਸਟਰੋਏ ਕਰਨਾ ਸ਼ੁਰੂ ਕਰਦੇ, ਤੁਹਾਡੇ ਗੁੱਡ ਸੈਲਸ ਨੂੰ ਵੀ ਡਿਸਟਰੋਏ ਕਰਨਾ ਸ਼ੁਰੂ ਕਰਦੇ, ਅਤੇ ਉਹ ਫਿਰ ਉਹ ਕਿਸੇ ਜਗ੍ਹਾ 'ਤੇ ਇਰਪਟ ਹੋ ਜਾਂਦੇ ਸਕਿਨ 'ਚ। ਇਹਨੂੰ ਆਟੋਇਮਿਊਨ ਡਿਜ਼ੀਜ਼ ਵੀ ਇਸੇ ਤੋਂ ਕਿਹਾ ਜਾਂਦਾ। ਇਹ ਤਾਂ ਇੱਕ। ਦੂਸਰਾ ਇਹਨੂੰ ਕਿਹਾ ਜਾਂਦਾ ਕਿ ਇਨਫਲੇਮੇਸ਼ਨ, ਇਨਫਲੇਮਡ ਪੈਚਿਸ ਪੈਦਾ ਹੋ ਜਾਂਦੇ ਨੇ। ਪੈਚਿਸ ਬਣ ਜਾਂਦੇ ਨੇ, ਐਬਨੋਰਮਲ ਪੈਚਿਸ हैं जो विंगे चिब्बे गोल गोल या छोटे छोटे या रैश वाले डिफरेंट टाइप ਦੇ। ਇਹ 4 ਕਿਸਮਾਂ ਹੁੰਦੀਆਂ ਨੇ ਇਹਦੀਆਂ। ਇੱਕ ਦੀ ਸਭ ਤੋਂ ਜਿਹੜੀ ਸਵੀਅਰ ਕਿਸਮ ਹੈ ਉਹਨੂੰ ਕਹਿੰਦੇ ਐਰੀਥਰੋਡਰਮਿਕ। ਇਹ ਸਭ ਤੋਂ ਸਵੀਅਰ ਕਿਸਮ ਹੈ। ਇਹਦੇ 'ਚ ਪੂਰੀ ਬਾਡੀ 'ਤੇ ਫੈਲ ਜਾਂਦਾ। ਇਹਦੇ 'ਚ ਸਕੇਲਸ ਬਣ ਜਾਂਦੇ ਨੇ, ਉਤਰਦੇ ਨੇ, ਉਹ ਜਿਹਨੂੰ ਛਿਲਕੇ ਉਤਰਦੇ ਕਹਿੰਦੇ ਆ। ਸਿਲਵਰ ਕਲਰ ਦੇ ਵਾਟਰੀ ਪੈਚਸ ਉਤਰਦੇ ਨੇ, ਸਿਲਵਰੀ ਵਾਟਰੀ ਪੈਚਸ, ਔਰ ਨੀਚੇ ਰੈਡ ਇਨਫਲੇਮਡ। ਇਹ ਸਕਿਨ ਡਿਜ਼ੀਜ਼ ਹੀ ਕਹਾਂਗੇ ਇਹਨੂੰ ਕਿ ਨਹੀਂ? ਸਕਿਨ ਡਿਜ਼ੀਜ਼, ਸਕਿਨ ਡਿਜ਼ੀਜ਼ ਦਾ ਹੀ ਅੱਗੇ ਓਬਵੀਅਸਲੀ ਇਹ ਸਕਿਨ ਦੀ ਹੀ ਪ੍ਰੋਬਲਮ ਆ ਕਿ ਜਿਹੜੀ ਇਹਦੀ ਉਸ ਤੋਂ ਘੱਟ ਸਵੀਅਰ ਸ਼ੇਪ ਆ ਉਹਨੂੰ ਕਹਿੰਦੇ ਨੇ ਇਨਵਰਸ। ਉਹ ਯੂਜੂਅਲੀ ਛਾਤੀ 'ਤੇ ਹੁੰਦਾ, ਬ੍ਰੈਸਟ 'ਤੇ ਔਰਤਾਂ ਦੇ ਹੁੰਦਾ, ਨੀਚੇ ਬ੍ਰੈਸਟ 'ਤੇ। ਅਕਸਰ ਔਰਤਾਂ ਧਿਆਨ ਨਹੀਂ ਕਰਦੀਆਂ, ਪਸੀਨਾ ਆਉਂਦਾ ਰਹਿੰਦਾ ਅਤੇ ਉਹ ਖਿਆਲ ਨਹੀਂ ਕਰਦੀਆਂ। ਇਹ ਉਹਨਾਂ ਔਰਤਾਂ ਨੂੰ ਹੁੰਦਾ, ਜਾਂ ਮਰਦਾਂ ਨੂੰ ਵੀ ਛਾਤੀ 'ਤੇ ਹੁੰਦਾ ਅਕਸਰ। ਇਹਨੂੰ ਇਨਵਰਸ ਟਾਈਪ ਕਹਿੰਦੇ ਨੇ। ਇਹ ਥੋੜ੍ਹਾ ਘੱਟ ਸਵੀਅਰ ਹੁੰਦਾ ਹੈ। ਜਿਹੜਾ ਉਸ ਤੋਂ ਵੀ ਘੱਟ ਸਵੀਅਰ ਹੁੰਦਾ ਉਹਨੂੰ ਕਹਿੰਦੇ ਪੁਸਟੂਲਰ। ਉਹ ਇਹ ਜਗ੍ਹਾ 'ਤੇ, ਇੱਥੇ ਇਹ ਕਿਨਾਰਿਆਂ 'ਤੇ ਜਾਂ ਪੈਰਾਂ 'ਤੇ, ਹੱਥਾਂ 'ਤੇ ਜਾਂ ਪੈਰਾਂ 'ਤੇ ਹੁੰਦਾ। ਉਹ ਅਕਸਰ ਹੱਥਾਂ ਔਰ ਪੈਰਾਂ 'ਤੇ ਹੁੰਦਾ। ਮੇਰੇ ਕੋਲ ਪਰਸੋਂ ਵੀ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦੇ ਸਿਰਫ ਹੱਥ 'ਤੇ ਸੀ। ਉਹਨੂੰ ਕਹਿੰਦੇ ਨੇ ਪੁਸਟੂਲਰ। ਜਿਹੜਾ ਉਸ ਤੋਂ ਵੀ ਘੱਟ ਸਵੀਅਰ ਹੁੰਦਾ, ਜਿਹੜਾ ਕਹਿ ਲਓ ਕਿ ਸ਼ੁਰੂ 'ਚ ਹੁੰਦਾ, ਜਿਹੜਾ ਛੋਟੇ ਛੋਟੇ ਨਿਸ਼ਾਨ ਟਾਈਪ, ਐਵੇਂ ਦਾਗ ਜਿਵੇਂ ਮੱਛਰ ਨੇ ਕੱਟਿਆ, ਇਸ ਤਰ੍ਹਾਂ ਦੇ ਦਾਗ ਜੇ ਇੰਨੇ ਸਾਰੇ ਕਿਸੇ ਜਗ੍ਹਾ 'ਤੇ ਹੋਏਗਾ, ਉਹਨੂੰ ਕਹਿੰਦੇ ਨੇ ਗੂਟੇਟ। ਉਹ ਆਰਟ ਵਾਲਾ ਚਿਕਨ ਪੌਕਸ ਟਾਈਪ ਛੋਟੀ ਜਿਹੀ ਜਗ੍ਹਾ 'ਤੇ ਹੋ ਗਿਆ, ਤੁਸੀਂ ਖਾਰਿਸ਼ ਕਰਨ ਲੱਗ ਗਏ, ਵੱਧ ਗਿਆ। ਫਿਰ ਉਹ ਦੂਸਰੀ ਜਗ੍ਹਾ 'ਤੇ ਹੋ ਗਿਆ, ਤੁਸੀਂ ਉੱਥੇ ਖਾਰਿਸ਼ ਕਰਨ ਲੱਗ ਗਏ। ਤੀਸਰੀ ਜਗ੍ਹਾ 'ਤੇ ਹੋ ਗਿਆ, ਉੱਥੇ ਕਰਨ ਲੱਗ ਗਏ। ਇਹ ਡਿਫਰੈਂਟ ਜਗ੍ਹਾ 'ਤੇ ਤੁਹਾਨੂੰ ਨਾ ਉਹ ਮਤਲਬ ਨਿਸ਼ਾਨ ਛੋਟੇ ਗੋਲ ਪੈਚਸ ਫੀਲ ਹੁੰਦੇ ਨੇ। ਉਹਦਾ ਜਿਹੜਾ ਗੋਲ ਹੈ ਨਾ, ਉਹ ਹਲੇ ਸਟਾਰਟ ਹੋ ਰਿਹਾ। ਉਹਨੂੰ ਕੰਟਰੋਲ ਕਰਨਾ ਆਸਾਨ ਹੈ। ਜਿਹੜਾ ਸੈਕੰਡ ਜਾਂ ਥਰਡ 'ਤੇ ਚਲਾ ਗਿਆ, ਇਨਵਰਸ 'ਤੇ ਜਾਂ ਐਰੀਥਰੋਡਰਮਿਕ, ਚੌਥੀ ਸਟੇਜ 'ਤੇ ਚਲਾ ਗਿਆ, ਫੈਲ ਗਿਆ ਪੂਰੀ ਬਾਡੀ 'ਤੇ। ਇਹਦਾ ਇਲਾਜ ਇੱਕ ਚੀਜ਼ ਧਿਆਨ 'ਚ ਰੱਖ ਲਓ, ਮੈਂ ਇਸ ਲਈ ਨਹੀਂ ਕਹਿ ਰਿਹਾ ਕਿ ਮੈਂ ਕੋਈ ਇਹਨੂੰ ਪ੍ਰਮੋਟ ਕਰ ਰਿਹਾ ਹੋਮਿਓਪੈਥੀ ਨੂੰ। ਇਹਦਾ ਇਲਾਜ ਸਿਰਫ ਹੋਮਿਓਪੈਥੀ। ਕੀ ਕਿਸੇ ਨਾਲ ਹੱਥ ਮਿਲਾਇਆ, ਛੂਹਿਆ, ਇਹ ਫੈਲਦਾ? ਨਹੀਂ ਫੈਲਦਾ ਇਸ ਤਰ੍ਹਾਂ। ਉਹ ਸਿਰਫ ਬੈਕਟੀਰੀਅਲ ਹੋਏ 'ਤੇ ਫੈਲਦਾ। ਅਗਰ ਬੈਕਟੀਰੀਆ ਉੱਤੇ ਪਿਆ ਨਾ ਕੋਈ ਉਹਦੇ 'ਤੇ, ਅਤੇ ਉਹ ਬੈਕਟੀਰੀਆ ਨੂੰ ਤਾਂ ਤੁਸੀਂ ਕਿਤੇ ਵੀ ਟ੍ਰੀਟ ਕਰੋ। ਬੈਕਟੀਰੀਆ ਜਰਾਸੀਮ, ਉੱਚਾ ਜਰਮ, ਉਹਨੂੰ ਜਦੋਂ ਉਹ 'ਤੇ ਤੁਸੀਂ ਇਹ ਟੇਬਲ 'ਤੇ ਵੀ ਟੱਚ ਕਰੋਗੇ ਅਤੇ ਉਹ 'ਤੇ ਤੁਹਾਨੂੰ ਇੱਥੋਂ ਵੀ ਬੈਕਟੀਰੀਆ ਲੱਗ ਸਕਦਾ। ਬੈਕਟੀਰੀਅਲ ਹੋਏਗਾ ਅਤੇ ਕੰਟੇਜੀਅਸ ਹੈ, ਅਦਰਵਾਈਜ਼ ਕੰਟੇਜੀਅਸ ਨਹੀਂ। ਫਿਰ ਇਹਦੇ ਤੁਸੀਂ ਦੇਖੋ ਕਿ ਇਹ ਟ੍ਰਿਗਰ ਕਿਹੜੀਆਂ ਚੀਜ਼ਾਂ ਨਾਲ ਹੁੰਦਾ, ਤੇਜ਼ ਕਿਹੜੀਆਂ ਚੀਜ਼ਾਂ ਨਾਲ ਹੁੰਦਾ। ਸਮੋਕਿੰਗ ਕਰਨ ਦਾ ਟ੍ਰਿਗਰ ਹੁੰਦਾ। ਜਿਹੜਾ ਵੀ ਬੰਦਾ ਜ਼ਿਆਦਾ ਸਮੋਕਿੰਗ ਕਰਦਾ ਉਹਦੇ ਨਾਲ ਤੇਜ਼ ਹੋ ਜਾਂਦਾ। ਫਿਰ ਤੁਸੀਂ ਕਹਿ ਲਓ ਕਿ ਇਹ ਜਿਹੜਾ ਬੰਦਾ ਮੋਟਾਪੇ ਵੱਲ ਮਾਇਲ ਹੈ ਜ਼ਿਆਦਾ, ਜਿਹਦਾ ਜਿਸਮ ਜਿਹੜਾ ਕੇਅਰ ਨਹੀਂ ਕਰਦਾ ਖਾਣ ਪੀਣ ਦੀ, ਉਹਦੇ ਨਾਲ ਟ੍ਰਿਗਰ ਹੁੰਦਾ। ਜਿਹੜਾ ਵੀ ਬੰਦਾ ਮੋਟੇ ਹੈ ਨਾ, ਜਿਹਨਾਂ ਦਾ ਜਲਦੀ ਟ੍ਰਿਗਰ ਹੁੰਦਾ। ਫਿਰ ਜਿਹੜੇ ਬੰਦੇ ਚਾਕਲੇਟ ਖਾਣ ਦੀ ਆਦਤ, ਮਿੱਠਾ ਖਾਣ ਦੀ ਆਦਤ, ਉਹਦੇ ਨਾਲ ਟ੍ਰਿਗਰ ਹੁੰਦਾ। ਫਿਰ ਜਿਹੜੇ ਬੰਦੇ ਅਲਕੋਹਲ ਪੀਣ ਦੀ ਆਦਤ, ਉਹਦੇ ਨਾਲ ਜਿਸ ਦਿਨ ਅਲਕੋਹਲ ਪੀਤੀ ਉਸੇ ਦਿਨ ਇਹਨੇ ਤੇਜ਼ ਹੋ ਜਾ। ਇਹ ਤਾਂ ਹੋ ਗਿਆ ਉਹ ਚੀਜ਼ਾਂ ਜਿਹੜੀਆਂ ਤੁਸੀਂ ਮਤਲਬ ਜਿਨ੍ਹਾਂ ਨੂੰ ਤੋਂ ਟ੍ਰਿਗਰ ਹੁੰਦਾ। ਉਹਨਾਂ ਦੀਆਂ ਨਿਸ਼ਾਨੀਆਂ ਕੀ ਨੇ?
ਤੇ ਤੁਹਾਨੂੰ ਹੋਣ ਵਾਲਾ ਹੈ। ਸਿੰਪਟਮਸ ਸਿੰਪਟਮਸ ਕੀ ਨੇ? ਜਿਹੜੇ ਲੋਕਾਂ ਦੇ ਕਿਡਨੀ ਵੀਕ ਉਹਨਾਂ ਨੂੰ ਇਹਦੇ ਚਾਂਸਸ ਹੈ, ਯਾਨੀ ਆਟੋਇਮਿਊਨ ਡਿਜ਼ੀਜ਼ ਹੈ ਨਾ, ਜਿਹੜੇ ਲੋਕਾਂ ਦਾ ਕਿਸੇ ਵੀ ਜਗ੍ਹਾ ਤੋਂ ਇਮਿਊਨ ਸਿਸਟਮ ਵੀਕ ਹੈ ਉਹਨਾਂ ਨੂੰ ਇਹਦੇ ਚਾਂਸਸ ਹੋ ਸਕਦੇ। ਇੱਕ ਗੱਲ ਮਤਲਬ ਜਦੋਂ ਕੋਈ ਵੀ ਇੱਕ ਬਿਮਾਰੀ ਨਾਲ ਜੂਝ ਰਿਹਾ ਹਾਂ, ਤਾਂ ਦੂਜੀ ਉਹਦੇ ਨੇੜੇ ਜਾਣ ਦੇ ਕੋਈ ਬਹੁਤ ਸਾਰੀਆਂ ਬਿਮਾਰੀਆਂ ਦੇ ਨੇੜੇ ਜਾਣ ਦੀ ਉਮੀਦ ਵੱਧ ਜਾਂਦੀ ਉਹਦੀ, ਜੇ ਉਹਦਾ ਸਮੇਂ ਨਾਲ ਹੱਲ ਨਾ ਹੋਇਆ। ਦੂਸਰਾ ਤੁਸੀਂ ਲਾ ਲਓ ਕਿ ਜਿਹੜੇ ਬੰਦਿਆਂ ਨੂੰ ਜਿਹੜੀਆਂ ਔਰਤਾਂ ਨੂੰ UTI ਦਾ ਇਸ਼ੂ ਹੁੰਦਾ, UTI ਸਮਝਦੇ ਹੋ ਨਾ, UTI ਦਾ ਉਹਨਾਂ ਨੂੰ ਇਨਫੈਕਸ਼ਨ ਹੁੰਦੀ ਹੈ, ਯੂਰੀਨਰੀ ਟ੍ਰੈਕਟ ਦੀ ਇਨਫੈਕਸ਼ਨ। ਜਿਨ੍ਹਾਂ ਔਰਤਾਂ ਨੂੰ ਇਨਫੈਕਸ਼ਨ ਹੁੰਦੀ ਹੈ ਉਹਨਾਂ ਨੂੰ ਇਹ ਜ਼ਰੂਰ ਹੁੰਦਾ। ਇੱਕ ਵਾਰੀ ਵੀ ਜ਼ਿੰਦਗੀ 'ਚ ਹੋਈ ਹੈ ਨਾ, ਤੇ ਉਹਨਾਂ ਨੂੰ ਬਚ ਕੇ ਰਹਿਣਾ ਚਾਹੀਦਾ, ਉਹਦੇ ਚਾਂਸਸ ਹੈ ਨੇ ਉਹਨਾਂ ਨੂੰ ਹੋਣ ਦੇ, ਜਿੰਨੀਆਂ ਔਰਤਾਂ। ਫਿਰ ਜਿਹੜੇ ਲੋਕ, ਜਿਵੇਂ ਮੈਂ ਦੱਸਿਆ, ਸਮੋਕਿੰਗ ਕਰਦੇ ਉਹਨਾਂ ਨੂੰ ਚਾਂਸਸ ਹੈ, ਅਲਕੋਹਲ ਪੀਣ ਵਾਲਿਆਂ ਨੂੰ ਚਾਂਸਸ ਹੈ, ਬਹੁਤ ਜ਼ਿਆਦਾ ਮਿੱਠਾ ਖਾਣ ਵਾਲਿਆਂ ਨੂੰ ਚਾਂਸਸ ਹੈ, ਜਿਹੜੇ ਲੋਕਾਂ ਨੂੰ ਸ਼ੂਗਰ ਆ ਉਹਨਾਂ ਨੂੰ ਚਾਂਸਸ ਹੈ, ਜਿਹੜੇ ਲੋਕ ਮੁੱਟੇ ਨੇ, ਕਾਫੀ ਹੈਲਦੀ ਨਹੀਂ ਹੈ, ਵੇਟ ਜ਼ਿਆਦਾ, ਉਹਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਕੇਅਰਫੁਲ ਹੋਣਾ ਚਾਹੀਦਾ, ਉਹਨਾਂ ਨੂੰ ਚਾਂਸਸ ਹੈ। ਜਾਂ ਜਿਨ੍ਹਾਂ ਦੇ ਖਾਨਦਾਨ 'ਚ ਕਦੇ ਸੀ ਇਨਹੈਰੀਟੈਂਸ 'ਚ, ਬਾਪ ਦਾਦਾ ਨੂੰ ਜਾਂ ਖਾਲਾ ਫੁੱਫੀ ਮਾਮਾ ਚਾਚਾ ਕਿਸੇ ਨੂੰ ਸੀਗਾ, ਭੂਆ ਨੂੰ, ਉਹਨਾਂ ਨੂੰ ਚਾਂਸਸ ਹੈ। ਜਿਨ੍ਹਾਂ ਨੂੰ ਇਨਹੈਰੀਟੈਂਸ 'ਚ ਕੋਈ ਐਸਾ ਕਦੇ ਵੀ ਕਿਤੇ ਐਗਜ਼ੀਮਾ ਰਿਹਾ ਜਾਂ ਇਹ ਰਿਹਾ ਜਾਂ ਖਾਜ ਦੀ ਬਿਮਾਰੀ ਆਈ ਕਦੀ, ਤੇ ਜਿਹੜੇ ਬੰਦੇ ਨੇ ਟੈਨਸ਼ਨ ਲਈ ਹੋਵੇ ਜ਼ਿੰਦਗੀ 'ਚ, ਯਾਨੀ ਜਿਵੇਂ ਗੱਲ 'ਤੇ ਸਟ੍ਰੈਸ ਲੈ ਲੈਂਦਾ। ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ ਨੇ, ਗੱਲ ਕਰਦਿਆਂ ਕਰਦਿਆਂ ਰੋਣ ਲੱਗ ਜਾਂਦਾ ਐਵੇਂ ਹੀ ਬਗੈਰ, ਯਾਨੀ ਉਹ ਗੱਲ ਐਡੀ ਨਹੀਂ ਹੁੰਦੀ, ਕਿਸੇ ਹੋਰ ਆਮ ਇਨਸਾਨ ਦੇ ਨਜ਼ਦੀਕ ਉਹ ਐਡੀ ਰੋਣ ਵਾਲੀ ਗੱਲ ਨਹੀਂ ਹੋਏਗੀ, ਉਹਨਾਂ ਦਾ ਅੰਦਰੋਂ ਉਹ ਟੁੱਟ ਜਾਂਦੇ ਅੰਦਰੋਂ ਔਰ ਉਹ ਰੋਣਾ ਸ਼ੁਰੂ ਕਰ ਦਿੰਦੇ। ਟੈਨਸ਼ਨ ਸਟ੍ਰੈਸ ਐਵੇਂ ਪੈਂਜ ਘੂਰ ਕੇ ਦੇਖ ਲਿਆ ਤੁਸੀਂ ਤੇ ਉਹਨਾਂ ਨੇ ਰੋਣਾ ਸ਼ੁਰੂ ਕਰ ਦਿਆ। ਕਈ ਬੱਚੇ ਐਸੇ ਹੁੰਦੇ ਨੇ ਥੋੜ੍ਹਾ ਜਿਹਾ ਦਬਕਾ ਲਾ, ਸੌਫਟ ਹਾਰਟਡ, ਜਿਨ੍ਹਾਂ 'ਤੇ ਸਟ੍ਰੈਸ ਬੜੀ ਜਲਦੀ ਅਸਰ ਕਰਦਾ। ਉਹਨਾਂ ਲੋਕਾਂ ਨੂੰ ਬਹੁਤ ਕੇਅਰਫੁਲ ਰਹਿਣਾ ਚਾਹੀਦਾ ਆਪਣੀ ਸਕਿਨ ਦੇ ਡਿਜ਼ੀਜ਼ਸ ਤੋਂ। ਸਟ੍ਰੈਸ ਜਿਨ੍ਹਾਂ 'ਤੇ ਅਸਰ ਕਰਦਾ ਉਹਨਾਂ ਨੂੰ ਸ਼ੂਗਰ ਤੋਂ ਵੀ ਬਹੁਤ ਕੇਅਰਫੁਲ ਰਹਿਣਾ ਚਾਹੀਦਾ। ਉਹਨਾਂ ਨੂੰ ਸ਼ੂਗਰ ਲੱਗਣ ਦੇ ਵੀ ਚਾਂਸਸ ਜ਼ਿਆਦਾ ਹੁੰਦੇ ਨੇ ਜਿਨ੍ਹਾਂ 'ਤੇ ਸਟ੍ਰੈਸ ਜਲਦੀ ਅਸਰ ਕਰਦਾ, ਤੇ ਇਹਦੇ ਵਿੱਚ ਜ਼ਿਆਦਾ ਚਾਂਸ ਹੈ। ਫਿਰ ਜਿਨ੍ਹਾਂ ਲੋਕਾਂ ਨੂੰ ਅਰਥਰਾਈਟਸ ਦੀ ਬਿਮਾਰੀ ਹੈ ਜਾਂ ਜੋੜ ਦੁਖਦੇ ਆ ਜਾਂ ਹੱਡੀਆਂ ਦੁਖਦੀਆਂ ਉਹਨਾਂ ਦੀਆਂ, ਉਹਨਾਂ ਨੂੰ ਤਾਂ ਬਹੁਤ ਹੀ ਕੇਅਰਫੁਲ ਰਹਿਣਾ ਚਾਹੀਦਾ। ਇਹਦੀ ਇੱਕ ਕਿਸਮ ਆ ਜਿਹੜੇ 'ਚ ਸੋਰਾਇਸਿਸ ਦੀ ਇੱਕ ਕਿਸਮ ਆ ਜਿਹਦੇ 'ਚ ਅਰਥਰਾਈਟਸ ਵੀ ਨਾਲ ਆ ਜਾਂਦਾ, ਤੇ ਜੇ ਅਰਥਰਾਈਟਸ ਹੋਵੇ ਤੇ ਉਹਨੂੰ ਸੋਰਾਇਸਿਸ ਵੀ ਨਾਲ ਚਲਾ ਜਾਂਦਾ ਕਈ ਵਾਰ। ਅੱਛਾ, ਹੁਣ ਇਹਦੀ ਐਡਵਾਈਸਿਸ ਕੀ? ਮੇਰੀ ਜਿਹੜੀ ਸਲਾਹ ਹੈ ਇਹਦੇ ਲਈ, ਇੱਕ ਤਾਂ ਜਦੋਂ ਤੁਹਾਨੂੰ ਸ਼ੱਕ ਪਏ, ਬਾਈ ਚੀਜ਼ਾਂ ਛੱਡ ਦਿਓ, ਗਰਮ ਚੀਜ਼ਾਂ ਛੱਡ ਦਿਓ, ਅਲਕੋਹਲ ਛੱਡ ਦਿਓ, ਵਿਟਾਮਿਨ D ਲੈਣਾ ਸ਼ੁਰੂ ਕਰ ਦਿਓ, ਸਮੋਕਿੰਗ ਕਰ ਦਿਓ ਤਾਂ ਸਮੋਕਿੰਗ ਛੱਡ ਦਿਓ, ਅਗਰ ਵੇਟ ਜ਼ਿਆਦਾ ਤਾਂ ਵੇਟ ਲੂਜ਼ ਕਰ ਦਿਓ, ਫੌਰਨ ਐਕਸਰਸਾਈਜ਼ ਕਰੋ, ਗਰਮ ਚੀਜ਼ਾਂ ਬੰਦ ਕਰ ਦਿਓ, ਪਾਣੀ ਜ਼ਿਆਦਾ ਕਰ ਦਿਓ, ਠੰਡੀਆਂ ਚੀਜ਼ਾਂ ਪੀਣੀਆਂ ਸ਼ੁਰੂ ਕਰ ਦਿਓ। ਇਹ ਮੇਰੀ ਸਲਾਹ ਹੈ ਜਿਨ੍ਹਾਂ ਨੂੰ ਸ਼ੱਕ ਪਿਆ ਹਲੇ, ਠੀਕ, ਕਿ ਮੈਨੂੰ ਕਦੇ ਕਦੇ ਜਿਸਮ 'ਚ ਨਾ ਗਰਮੀ ਫੀਲ ਹੁੰਦੀ, ਖਾਰਿਸ਼ ਹੁੰਦੀ, ਕਦੇ ਸਿਰ 'ਚ ਹੁੰਦੀ, ਕਦੇ ਇੱਧਰ ਹੁੰਦੀ, ਕਦੇ ਇੱਧਰ ਹੁੰਦੀ। ਜੇ ਤਾਂ ਤੁਸੀਂ ਇੱਥੇ ਹੀ ਇਹਨੂੰ ਰੋਕ ਲਿਆ, ਆਪਣੀ ਖੁਰਾਕ ਨੂੰ ਚੇਂਜ ਕਰਕੇ ਇੱਥੇ ਹੀ ਇਹਨੂੰ ਸੈੱਟ ਕਰ ਲਿਆ, ਤੇ ਨਹੀਂ ਆਏਗਾ, ਤੁਹਾਡਾ ਇਮਿਊਨ ਸਿਸਟਮ ਸਟਰੋਂਗ ਰਹੇਗਾ, ਇਹ ਪਰੇ ਰਹੇਗਾ। ਜੇ ਇਹਨੂੰ ਨਾ ਰੋਕਿਆ ਤੇ ਇਹ ਕਿਸੇ ਵੀ ਜਗ੍ਹਾ ਤੇ ਤੁਹਾਡੀ ਬਾਡੀ ਤੇ ਨਿਕਲ ਆਏਗਾ। ਜਦੋਂ ਨਿਕਲ ਆਏ ਫਿਰ ਦੇਰ ਨਹੀਂ ਕਰਨੀ, ਸਿੱਧੇ ਕਿਸੇ ਹੋਮਿਓਪੈਥਿਕ ਡਾਕਟਰ ਕੋਲ ਜਾਣਾ, ਸਿੱਧੇ ਸਟ੍ਰੇਟ, ਟਾਈਮ ਨਹੀਂ ਵੇਸਟ ਕਰਨਾ ਇੱਧਰ ਉੱਧਰ ਕਿਸੇ ਹੋਰ ਸਿਸਟਮ ਆਫ ਟ੍ਰੀਟਮੈਂਟ 'ਚ। ਜਿਹੜਾ ਵੀ ਕੋਈ ਅੱਛਾ ਹੋਮਿਓਪੈਥਿਕ ਡਾਕਟਰ ਹੈ ਜਿਹੜਾ ਤੁਹਾਨੂੰ ਪੋਟੈਂਸੀ ਦੇ, ਪੂਰੀ ਸ਼ੀਸ਼ੀ ਦੇ, ਔਰ ਕਿਸੇ ਵੀ ਪੇਟੈਂਟ ਅਥੈਂਟਿਕ ਕੰਪਨੀ ਦੀ, ਫਰਾਂਸ ਦੀ ਜਾਂ ਜਰਮਨੀ ਦੀ, ਉਹ ਤੁਹਾਨੂੰ ਮੈਡੀਸਨ ਦੇ ਔਰ ਸ਼ੀਸ਼ੀ ਦੇ, ਤੁਸੀਂ ਉਹਦੇ ਕੋਲੇ ਜਾਣਾ। ਇਹਦੀਆਂ ਮੋਟੀਆਂ ਦਵਾਈਆਂ 10-12 ਨੇ, ਮੈਂ ਤੁਹਾਨੂੰ ਸਾਰੀਆਂ ਦੱਸ ਦੇਣਾ, ਸਾਰੀਆਂ ਤੁਸੀਂ ਗੌਰ ਨਾਲ ਸੁਣੋ। R13 ਇਹਦੀ ਹੋਮਿਓਪੈਥਿਕ 'ਚ ਇੱਕ ਅੱਛੀ ਦਵਾਈ ਹੈ, R13, R65 ਇੱਕ ਇਹਦੀ ਅੱਛੀ ਦਵਾਈ ਹੈ। ਜੇ ਤੁਹਾਨੂੰ ਕਿਸੇ ਦਵਾਈ ਦਾ ਪਤਾ ਨਾ ਲੱਗੇ ਤੇ R13 ਤੇ R65 ਦੇ 10-10 ਕਤਰੇ ਅਲੱਗ ਅੱਧੇ ਘੰਟੇ ਦੇ ਫਰਕ ਨਾਲ ਸੁਬਾਹ ਦੁਪਹਿਰ ਸ਼ਾਮ ਇਹ ਲੈਣੇ ਸ਼ੁਰੂ ਕਰ ਦਿਓ ਫੌਰਨ ਤੋਂ ਪਹਿਲੇ। R13 ਤੁਸੀਂ ਲੈ ਕੇ ਫੌਰਨ ਸ਼ੁਰੂ ਕਰ ਦਿਓ। ਜੇ 65 ਨਾ ਲੱਭੇ ਤਾਂ 13 ਕਾਫੀ। ਹੋਰ ਦਵਾਈ ਕੀ ਜ਼ਰੂਰੀ? ਦੂਸਰੀ ਇਹਦੀ ਸਭ ਤੋਂ ਬੈਸਟ ਦਵਾਈ ਜੇ ਤੇ ਗੋਲ ਯਾਨੀ ਗੋਲ ਪੈਚਸ ਹੈ ਤੇ ਗ੍ਰੇਫਾਈਟਸ 200, GRAPHITOS, ਗ੍ਰੇਫਾਈਟਸ 200 ਉਹਦੀ, ਉਹ ਵੀ ਆਨਲਾਈਨ ਮਿਲ ਜਾਏਗੀ। ਜੇ ਨਾ ਆਨਲਾਈਨ ਮਿਲੇ ਤਾਂ ਕੋਈ ਇੰਡੀਆ ਤੋਂ ਆਉਂਦੇ ਜਾਂਦੇ ਦੇ ਹੱਥ ਜਰਮਨੀ ਦੀ ਜਾਂ ਫਰਾਂਸ ਦੀ ਮੰਗਾ ਕੇ ਯੂਜ਼ ਕਰਨੀ ਸ਼ੁਰੂ ਕਰ ਦਿਓ। 5 ਡ੍ਰੌਪਸ ਐਵਰੀ ਡੇ। ਅਗਰ ਬਹੁਤ ਜ਼ਿਆਦਾ ਹੋ ਗਿਆ ਤਾਂ 2 ਟਾਈਮ ਕਰ ਦਿਓ। ਇੱਕ ਕਬਜ਼ ਦੀ ਵੀ ਦਵਾਈ ਹੈ, ਜੇ ਤੁਹਾਨੂੰ ਕਬਜ਼ ਰਹਿੰਦੀ ਉਹਨੂੰ ਵੀ ਹੋ ਸਕਦਾ ਹੈ। 2 ਮੇਜਰ ਇਹਦੀਆਂ ਦਵਾਈਆਂ ਦੱਸਦੀਆਂ ਤੁਹਾਨੂੰ, 3 ਦੱਸਦੀਆਂ। ਚੌਥੀ ਇਹਦੀ ਮੇਜਰ ਦਵਾਈ ਹੈ ਆਰਸੈਨਿਕਮ ਐਲਬਮ 200, ਆਰਸੈਨਿਕਮ ਐਲਬਮ 200। ਉਹ ਤਾਂ ਪਤਾ ਤੁਹਾਨੂੰ ਦੱਸਿਆ ਸੀ ਕਿ ਤੁਹਾਨੂੰ ਕੋਈ ਸਮਝ ਨਾ ਹੋਵੇ, ਤੁਹਾਨੂੰ ਜਿਸਮ 'ਚ ਕੋਈ ਵਾਇਰਸ ਹੈ ਜਾਂ ਬੈਕਟੀਰੀਆ, ਤੇ ਆਰਸੈਨਿਕਮ ਐਲਬਮ 200 ਦੇ 5 ਕਤਰੇ ਲੈ ਲਓ ਰੋਜ਼ ਇੱਕ ਵਾਰੀ। ਜੇ ਜ਼ਿਆਦਾ ਹੈ ਤਾਂ ਸੁਬਹ ਸ਼ਾਮ ਕਰ ਲਓ।
ਇਹ ਦੀ ਪੇਟੈਂਟ ਦਵਾਈ ਹੈ ਹਰ ਬੈਕਟੀਰੀਆ ਦੀ, ਹਰ ਵਾਇਰਸ ਦੀ। ਜੇ ਇਸ ਤੋਂ ਅੱਗੇ ਅਗਲੇ ਸਟੈਪ ਤੇ ਹੋ ਗਿਆ ਤੇ ਇਹਦੀ ਇੱਕ ਹੋਰ ਦਵਾਈ ਹੈ ਕੈਲੀਅਮ ਆਰਸੈਨੀ, ਕਾਲੀਅਮ ਆਰਸ, ਕਾਲੀ ਆਰਸ ਯਾਦ ਰੱਖੋ, ਕਾਲੀ ਆਰਸ 30। ਫਿਰ ਇਹਦੀ ਇੱਕ ਹੋਰ ਬਹੁਤ ਅੱਛੀ ਦਵਾਈ ਹੈ ਜੇ ਤੁਹਾਨੂੰ ਖਾਰਿਸ਼ ਹੋ ਰਹੀ ਹੈ, ਸਲਫਰ 200, SULFER, ਸਲਫਰ 200। ਫਿਰ ਇਹਦੀ ਇੱਕ ਹੋਰ ਬੜੀ ਅੱਛੀ ਦਵਾਈ ਹੈ ਸਕਿਨ ਸਾਰੀ ਡਿਜ਼ੀਜ਼ਸ ਦੀ, ਉਹ ਅੱਛੀ ਦਵਾਈ ਹੈ, ਉਹਦਾ ਨਾਮ ਹੈ ਆਰਸੈਨਿਕਮ ਆਇਓਡੇਟਮ 1 ml। ਉਹਦੇ 5 ਡ੍ਰੌਪਸ ਰੋਜ਼ ਇੱਕ ਦਫਾ ਲੈਣੇ ਸ਼ੁਰੂ ਕਰ ਦਿਓ। ਫਿਰ ਤੁਹਾਡੇ ਅਗਰ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਜਾਂ ਖੂਨ ਨਿਕਲਣਾ ਸ਼ੁਰੂ ਹੋ ਗਿਆ ਤੇ ਉਹਦੀ ਬਹੁਤ ਅੱਛੀ ਦਵਾਈ ਹੈ ਸਿਲੀਸ਼ੀਆ 1 ml, SILICEA 1 ml। ਉਹਦੇ 5 ਡ੍ਰੌਪਸ ਅਲੱਗਾ ਟਾਈਮ 'ਤੇ ਲੈਣੇ ਸ਼ੁਰੂ ਕਰ ਦਿਓ। ਫਿਰ ਅਗਰ ਤੁਹਾਨੂੰ ਕੁਛ ਸਮਝ ਨਹੀਂ ਆ ਰਹੀ ਤੇ ਇੱਕ ਦਵਾਈ ਦਾ ਨਾਮ ਯਾਦ ਰੱਖਣਾ, ਉਹਦਾ ਨਾਮ ਹੈ ਸੋਰਾਈਨਮ। ਸੋਰਾਇਸਿਸ ਤੋਂ ਉਹਦਾ ਨਾਮ ਹੀ ਸੋਰਾਈਨਮ ਆ, P ਤੋਂ ਸ਼ੁਰੂ ਹੁੰਦੀ ਹੈ, PSORINUM 1 ml। ਉਹਦੇ 5 ਕਤਰੇ ਰੋਜ਼ ਲੈਣੇ ਸ਼ੁਰੂ ਕਰ ਦਿਓ। ਲੇਕਿਨ ਇਹਨਾਂ ਨੂੰ ਇਹ 1 ml ਦੀਆਂ ਦਵਾਈਆਂ ਜਿਹੜੀਆਂ ਇਹ ਹਾਈ ਪੋਟੈਂਸੀ ਹੁੰਦੀਆਂ ਨੇ, ਇਹਨਾਂ ਨੂੰ ਡਿਫਰੈਂਟ ਡੇਜ਼ 'ਚ ਲੈਣਾ, ਇੱਕ ਨੂੰ ਅੱਜ ਲਿਆ ਤੇ ਦੂਜੇ ਨੂੰ ਕੱਲ੍ਹ, ਠੀਕ ਹੈ। ਇਹ ਬਹੁਤ ਹਾਈ ਪੋਟੈਂਸੀ ਹੈ, ਯੂਜੂਅਲੀ ਅਸੀਂ 15 ਦਿਨ ਬਾਅਦ ਦਿੰਦੇ ਹਾਂ, ਲੇਕਿਨ ਜਦੋਂ ਤੁਹਾਨੂੰ ਇਹ ਹੋ ਜਾਏ ਸ਼ੁਰੂ ਫਿਰ ਤੁਸੀਂ ਇਹ ਰੋਜ਼ ਲੈਣਾ ਸ਼ੁਰੂ ਕਰ ਦਿਓ। ਠੀਕ, ਜਦੋਂ ਘਟ ਜਾਏ ਫਿਰ ਇਹਨੂੰ ਵੀਕ 'ਤੇ ਲੈ ਜਾਣਾ ਜਾਂ ਹਫਤੇ 'ਤੇ ਲੈ ਜਾਣਾ ਜਾਂ ਮਹੀਨੇ 'ਤੇ ਲੈ ਜਾਣਾ। ਸੋਰਾਇਸਿਸ ਰੱਬ ਨੇ ਚਾਹਿਆ ਤੇ ਨਹੀਂ ਰਹੇਗਾ। ਜੇ ਤੁਸੀਂ ਇਹਦੀਆਂ ਦਵਾਈਆਂ ਪੇਟੈਂਟ ਦਵਾਈਆਂ ਲੈਣੀਆਂ ਸ਼ੁਰੂ ਕਰਤੀਆਂ, ਫਿਰ ਆਪਣੇ ਲਿਵਰ ਨੂੰ ਠੀਕ ਕਰੋ, ਕਿਡਨੀ ਨੂੰ ਨਾਲ ਜਵਾਨ ਰੱਖੋ, ਕਿਡਨੀ ਨੂੰ। ਬਰਬੈਰਸ ਵਲਗੈਰਸ 1 ml ਕਿਡਨੀ ਦੀ ਦਵਾਈ ਹੈ, ਉਹਨੂੰ ਲੈਣਾ ਸ਼ੁਰੂ ਕਰ ਦਿਓ। ਸਟ੍ਰੈਸ ਦੀ ਦਵਾਈ ਹੈ ਗਨੀਸ਼ੀਆ 1 ml, ਉਹਨੂੰ ਲੈਣਾ ਸ਼ੁਰੂ ਕਰ ਦਿਓ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਇਹਦੀਆਂ ਦਵਾਈਆਂ। ਬੈਸਟ ਇਹ ਹੈ ਕਿ ਤੁਸੀਂ ਕਿਸੇ ਅੱਛੇ ਹੋਮਿਓਪੈਥਿਕ ਡਾਕਟਰ ਕੋਲ ਚਲੇ ਜਾਓ ਇਮੀਡੀਏਟਲੀ, ਡੂ ਨਾਟ ਵੇਸਟ ਯੂਰ ਟਾਈਮ।